ਬਹੁਤ ਨਹੀਂ ਆਇਆਗਾ ਹੁਣੀ ਹੁਣੀ ਆ ਕੇ ਹਟਿਆ ਹਜੇ ਦੇਖੋ ਬਹੁਤ ਚਿੱਕੜ ਕਰਤਾ ਰੱਬ ਨੇ ਚਲ ਆ ਰਿਹਾ ਆ ਦੇਖੋ ਜੀ ਨਹੀਂ ਡਿੱਗਦੀਆਂ ਬਹੁਤ ਚਿੱਕੜ ਕਰ ਦਿੰਦਾ ਜੀ ਰੱਬ ਦੇਖੋ ਦੇਖੋ ਜੀ ਦਲਾਲਾ ਹੋਇਆ ਪਏਗਾ ਮੀਂਹ ਆਉਣ ਦੀ ਸੰਭਾਵਨਾ ਹੈਗੀ ਆ ਹੋਰ ਦੇਖੋ ਬਹੁਤ ਚਿੱਕੜ ਹੋ ਜਾਂਦਾ ਮੁਸ਼ਕਿਲ ਹੋ ਜਾਂਦੀ ਹੈ ਕੰਮ ਕਰਨੇ ਅਤੇ ਪਸ਼ੂਆਂ ਦਾ ਵੀ ਔਖਾ ਹੋ ਜਾਂਦਾ ਘਰੇ ਝੜ ਵਿੱਚ ਸਾਰੇ ਪਾਸੇ ਗਿੱਲੇ ਗਿੱਲਾ ਹੋ ਗਿਆ ਜੀ ਪਸ਼ੂਆਂ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਮੂਲੀਆਂ ਦੇ ਪੱਤੇ ਕੁੱਟਣ ਵਾਸਤੇ ਹੁਣ ਪਾਲੇ ਬੋਲਦੀ ਸੋਹਣਾ ਸਾਰੇ ਬੇਟੇ ਦੀ ਬੋਲਦੀ ਦੁਨੀਆਂ ਚ ਆਏ ਲੱਗਾ ਸੱਚੀ ਖਰਾ ਤੇਰੀ ਬੋਲਦੀ ਸਾਰਿਆਂ ਨੂੰ ਨਮਕ ਪਾ ਰਹੇ ਕਿਉਂਕਿ ਥੋੜਾ ਜਿਹਾ ਚੀੜਾ ਹੁੰਦਾ ਨਾ ਖਾਈ ਨਾ ਕੀੜੀਆਂ ਹੋਊਗਾ ਅੱਜ ਅੱਖ ਵੱਡੀ ਛੋਟੀ ਕਿਉਂ ਕਰੀ ਆ ਵੱਡੀ ਛੋਟੀ ਕਿਉਂ ਕਰੀ ਇਹਨੇ ਕਰੀ ਮੂਲੀ ਦੇ ਪੱਤੇ ਤੇਲ ਪਾ ਰਹੇ ਕੁੱਟਣ ਵਾਸਤੇ ਮੈਂ ਨੀ ਜਾਂਦਾ ਮਿਰਚਾਂ
ਨਮਕ ਪਾ ਰਹੇ ਬਣਦੀ ਆ